ਸਲੀਪ ਐਪਨੀਆ ਐਕਚੁਅਲੀ ਆਪਣੇ ਇੱਥੇ ਬਹੁਤ ਕਾਮਨ ਹੈ, ਆਪਣੇ ਲੋਕਾਂ 'ਚ ਹਜੇ ਅਵੇਅਰਨੈਸ ਘੱਟ ਸੀ, ਹੁਣ ਹੌਲੀ ਹੌਲੀ ਆ ਰਹੀ ਹੈ। ਪਤਾ ਲੱਗ ਰਿਹਾ ਜੀ। ਹਾਂਜੀ, ਕੋਈ ਵੀ ਬੰਦਾ ਤੁਹਾਨੂੰ ਦਿਖਦਾ ਜਿਹੜਾ ਬੈਠਾ ਹੀ ਸੌਂ ਜਾਂਦਾ ਹੈ, ਉਹ ਕਿਉਂ ਸੌਂਦਾ ਹੈ? ਇਹਦਾ ਮਤਲਬ ਉਹਨੂੰ ਰਾਤ ਨੂੰ ਨੀਂਦ ਨਹੀਂ ਵਧੀਆ ਆਈ। ਇਹਦਾ ਮਤਲਬ ਰਾਤ ਨੂੰ ਆਕਸੀਜਨ ਦਿਮਾਗ ਨੂੰ ਮਿਲੀ ਨਹੀਂ। ਕਾਰਨ ਕੀ ਹੈ? ਗਰਦਨ ਭਾਰੀ ਆ, ਜੀਭ ਪਿੱਛੇ ਗਿਰਦੀ ਆ, ਸਾਹ ਰੁਕਦਾ। ਆਪਾਂ ਸੁਣਦੇ ਨਹੀਂ ਕਿ ਰਾਤ ਨੂੰ ਸੁੱਤੇ ਪਏ ਪ੍ਰੋਬਲਮ ਆ ਗਈ, ਉਹ ਇਹੀ ਹੈ ਸਲੀਪ ਐਪਨੀਆ। ਆਕਸੀਜਨ ਅੰਦਰ ਨਹੀਂ ਜਾ ਰਹੀ, ਕਾਰਬਨ ਡਾਈਆਕਸਾਈਡ ਬਾਹਰ ਨਹੀਂ ਆ ਰਹੀ। ਕਾਰਬਨ ਡਾਈਆਕਸਾਈਡ ਜੇ ਆਪਾਂ ਚੈੱਕ ਕਰੋ ਜਾਂ ਸਵੇਰੇ ਉੱਠਦੇ ਹਾਂ ਤਾਂ 3-4 ਗੁਣਾ ਵਧੀ ਹੁੰਦੀ ਹੈ। ਉਹ ਫਿਰ ਤੁਹਾਨੂੰ ਦਿਮਾਗ ਨੂੰ ਜਿਹੜੇ ਚੱਕਰ ਖਵਾਉਂਦੀ ਹੈ, ਬਾਰ-ਬਾਰ ਜਿਹੜੀ ਕਾਰਬਨ ਡਾਈਆਕਸਾਈਡ ਪੋਇਜ਼ਨਿੰਗ ਹੋ ਜਾਂਦੀ ਬੇਸਿਕਲੀ, ਉਹਦੇ ਕਰਕੇ ਨੀਂਦ ਆਉਂਦੀ ਹੈ। ਅਤੇ ਇਹਦਾ ਸੋਲਿਊਸ਼ਨ ਇਹੀ ਹੈ, ਗਰਦਨ ਭਾਰੀ ਜਿਹੜੀ ਹੈਗੀ ਉਹਨੂੰ ਪਤਲੀ ਕਰ ਲਓ। ਤੇ ਹੁਣ ਤੁਸੀਂ ਦੇਖਿਆ ਹੀ ਹੁਣ ਫਿਰ ਘਰਾੜੇ ਘਰੂੜੇ ਤਾਂ ਬੰਦ ਹੋ ਗਏ ਹੋਣੇ, ਤੇ ਦਿਨ 'ਚ ਐਕਟਿਵ ਰਹਿੰਦੇ ਹੋ ਪੂਰਾ। ਮਤਲਬ ਆਹੀ ਆਪਾਂ ਇਕੱਲਾ ਸਲੀਪ ਐਪਨੀਆ ਦੇਖ ਲਈਏ ਤਾਂ ਆਹੀ ਇੱਕ ਨਵੀਂ ਜ਼ਿੰਦਗੀ ਵਾਲੀ ਗੱਲ ਹੈ, ਜਿਹੜੀ 'ਚੋਂ ਬੰਦਾ ਨਿਕਲ ਹੀ ਨਹੀਂ ਪਾਉਂਦਾ। ਜੇ ਮਸ਼ੀਨ ਵੀ ਲਾਵਾਂਗੇ ਫਿਰ ਉਹ ਸਾਰੀ ਉਮਰ ਆਪਾਂ ਲਾਈ ਰੱਖਦੇ ਹਾਂ, ਪਰ ਕਿਸੇ ਨੂੰ ਫਿੱਟ ਬੈਠਦੀ ਹੈ ਨਹੀਂ ਬੈਠਦੀ। ਬਟ ਫਿਰ ਵੀ ਅੱਛਾ, ਦੂਜਾ ਜਿਹੜਾ ਇੰਨਾ 40-45 ਕਿਲੋ ਦਾ ਪਿੱਠੂ ਲੱਗਿਆ ਸੀਗਾ ਉਹ ਉਤਰ ਗਿਆ, ਉਹਦੇ ਨਾਲ ਆਪਾਂ ਸੌਖੇ ਹਾਂ।